ਨਹੀਂ ਖਾਸਾ ਮੇਰੀ ਮਾਂ ਕੱਲੀ ਹੈ ਬੁੱਢੀ ਮੈਨੂੰ ਡੀਕਦੀ ਹੋਣੀ ਵਿਚਾਰੀ ਡਰ ਲੱਗਦਾ ਮੈਨੂੰ ਲੱਗਦਾ ਇਹ ਮਾਰ ਦੂਗਾ ਮੈਨੂੰ ਜਾਨੀ ਮੈਨੂੰ ਦੇਖਣਾ ਹੀ ਪੂਰਾ ਡਰਾਉਣਾ ਲੱਗਦਾ ਸਾਡਾ ਬੜਾ ਮਾੜਾ ਲੱਗਦਾ ਉਹਦਾ ਦੇਖਣ ਨੂੰ मेहनत बनती है तू पैसे मंग कहते अपनी घर अपनी मां दऊंगा जेडी बुढ़ी मां ने मेनू कल्या टोटे मेनू पैसे लिया कमा के हाँ, तेरा कुछ हिला पानी करूंगी मैं बिल्कुल हाँ, जोर ला लिया सारे पिंड ने कहना इनू ना कुटिया कर पर ये बंदा यह जा राक्षस बंदा है किसी की सुनता नहीं है मुंडा ने की मारिया मुक्किया मारदा था डंडे मारदा था पहला सच गल है हां जी सच किस परिवार हिंदू परिवार ना संबंधित हो ना गीता जी दी सौं खा के कह रहे हो झूठ तो नहीं बोल रहे झूठ तो नहीं बोल रहे मुक्की वाली गल मैं तो वाहेगुरु दे नाल संबंध है चंगा वाहेगुरु जी नु हाजिर नाजर जान के सच दसना झूठ तो नहीं बोल रहे मुक्की करके दिखाता उने बाबे नानक ने करके दिखाता मैं रोंदा था रोज मेरा खेड़ा छड़ा दे छड़ाता आज वाहेगुरु जी का खालसा वाहेगुरु जी की फतेह जी संगत जी इस टाइम असीं केड़ा पिंड है जी छलेड़ी कलां पिंड च खड़े हां जी जिला जी फतेहगढ़ साहब है जी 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 एक मिनट बापू जी बस एक मिनट दियो जी और असीं ना जी उरे नगर सारा खड़ा साडी मदद करन लई और ये जिहड़ा वीर है पिछले 8 to 10 साल तो पिंड दे विच उरे मजदूरी अपनी करदा सी मेहनत मजदूरी जिमीदार परिवार दे घरे जी असीं ओह बाई जी चलो नहीं तुहाडे सामने हले कर रहे बाई पर हुण जिहड़ी असीं तुहाडे तों रह लेना चाहते हैं सारी संगत तो क्योंकि संगत वड्डी हुंदी आ इत्थे भी सारा नगर खड़ा सारा फैसला सही करना चाहिए जिहड़ा ये वीर है जी ये वीर दी 8 to 10 साल इन्हें वीर ने उरे मेहनत करी है जी यदि जी मेहनत है मेहनत उस परिवार तो मंगता और परिवार कहता भी अभी 1.5 लाख रुपए देने तैयार किन्ने साल काम किया की काम करते रहे घर किन्ने डंगर ने 4-5 डंगर है ओके हुण कित्थे खड़ी है गल जी अगे जी सरपंच साहब मेहनत बंदे ने करिए ना जी बापू जी सारा नगर खड़ा जी मेहनत की ना जी फ्री तो नहीं पैसे मंगता जी फिर भी साडा भी जमीर निजाज दिंदा भी 1.5 लाख दे के घरे लै जाइए जी असीं इहदे नाल तां आप इकट्ठे करके इहनूं दे दांगे फिर बाई नूं कुछ होर तां सहूलत दे देवे ना जी 1.5 लाख तो कुछ भी नहीं 1.5 लाख तां 1,350 रुपया महीना ते बनी दिहाड़ी असीं कढ के देखिया जी 1,350 रुपया दिहाड़ी हुण तुसीं सारे मजदूरी करदे हो जी उह वी साडा साडा अपना भरा ने तुसीं पंजाबी भरा साडे अपने भरा हो जी पर हुण आपां गरीब नाल वी धक्का नहीं करन दिंदे जी क्योंकि आपां तां लोकां नूं महाराजा रणजीत सिंह दा जिहड़ा राज आ उह याद करिए लोकां नूं गरीब जिहड़ा इंसाफ दवाया जांदा सी आपां उहनां दे वारिस हाँ इस करके उहनां नूं इंसाफ दवाउणा आपां ने साडी उहनां नाल कोई रंजिश नहीं दुश्मनी नहीं पर उहनूं कहीए 20 लाख रुपए दो उहनां नूं पर इह बंदा कहिंदा असीं तां 1.5 लाख च कहता भी तूं भाई खुश आ 1.5 लाख च इह कहिंदा मेरा हिरदे नहीं मानदा मैं दसो अगे इहनूं पुछ लो जे मनदा तां भाई लै लूगा इह जिन्ने चिर मनदा बाई उन्हें मना लेना जां फिर संगत सामने आके कह देना भी असीं तां भाई दे नहीं सकते पैसे फिर अगला फैसला संगत करूगी जी फिर कुछ तो करन नाल तां भाई वीडियो तो नहीं आना चाहते ठीक है उन्होंने अपनी इज्जत की प्रॉब्लम लगता भी इदा होजू है ना बाई उन्होंने प्रॉब्लम हो सकती है असीं उस चीज़ को मानते हैं जी भी वह भी चलो उन्होंने भी जिंदगी आ परिवार आ रिश्तेदारी आ पर फिर बाई उन्हें मेहनत तो दे देना जी चलो वीडियो तो प्रॉब्लम वीडियो नहीं उन्होंने लैके आते साड़ी ये वादा जी उन्होंने वीडियो कहीं डिस्कलोज नहीं करते उनका चेहरा जी पर फिर उन्होंने मेहनत तो दे देना जी एक पास मेहनत भी नहीं देंगे जी तो एक पास फिर वीडियो तो भी प्रॉब्लम आ जी फिर हम अगे तुम दसो सा नगर तुम बड़े खड़े हो सी किमें इस चीज़ का फैसला करिए कोई सलाह तो दो सानू जी अभी तो अपने वालों मदद कर देंगे इस बाई की जे आ गल जी पर बाई कहता तो आके मैं तो दे नहीं सकता भाई फिर मेरे दस की चक्कर अगे जी की चीज मेहनत की किन्ने पैसे मेहनत मजदूरी की गल करी बाई
6000 ਕਰੀ ਜੀ ਆ ਕਹਿੰਦਾ ਮੈਂ 10000 ਰੁਪਏ ਮਹੀਨੇ ਦਾ ਦਊਂਗਾ ਇਹ ਕਹਿੰਦਾ ਜੀ ਮੈਂ 6000 ਰੁਪਇਆ ਕਰਿਆ ਸੀ ਉਹ ਬਾਈ ਕਹਿੰਦਾ ਵੀ ਤੂੰ ਮੇਰੇ ਪੱਠਿਆਂ ਦਾ ਕਰੇਂਗੀ ਕਰੇਂਗਾ ਮੱਝਾਂ ਦਾ ਖੇਤਾਂ ਚ ਮੰਨ ਦਿੱਤੇ ਜੀ ਦੁਬਾਰਾ ਮੰਨੇ ਨੇ ਬਾਈ ਕਹਿੰਦੇ ਇਕੱਠੇ
ਕਢਾਉਣ ਜੀ ਜਾਂਦੀ ਆ ਨਾ ਜੀ ਜੇ ਕਿਸੇ ਬੱਚੇ ਦੇ ਕੋਈ ਏਜੰਟ ਪੈਸੇ ਦੱਬ ਲਵੇ ਜੀ ਪੰਚਾਇਤ ਜਾਂਦੀ ਆ ਨਾ ਕਢਾਉਣ ਜੀ ਤੇ ਇਹ ਵੀ ਕਿਸੇ ਦਾ ਪੁੱਤ ਹੈ ਜੀ ਹੁਣ ਆਪਾਂ ਫੋਰਨ ਦੇ ਵਿੱਚ ਕੰਮ ਕਰਨ ਚੱਲੇ ਆ ਇੱਥੇ ਜ਼ਮੀਨਾਂ ਗਹਿਣੇ ਕਰਕੇ ਜ਼ਮੀਨਾਂ ਵੇਚ ਕੇ ਜਾਂਦੇ ਆ ਜੇਕਰ ਉੱਥੇ ਗੋਰਾ ਆਪਾਂ ਨੂੰ ਪੈਸੇ ਨਹੀਂ ਦੇਊਗਾ ਤਾਂ ਕਰਾਂਗੇ ਕੀ ਅੱਛਾ ਐਂ ਦੱਸ ਕਿੰਨੇ ਲੈਣੇ ਹੋਰ ਮੈਨੂੰ ਨਾ ਬਾਜੀ ਕੋਈ ਪਤਾ ਨੀ ਓਹਨੂੰ ਪਤਾ ਜਿਹਨੇ ਰੱਖਿਆ ਹੈ ਕਿ ਇਹਦੇ ਇੰਨੇ ਪੈਸੇ ਦੇਣੇ ਆ ਡੇਢ ਲੱਖ ਰੁਪਏ ਕੁਛ ਨੀ ਬਣਦਾ ਦਸ ਸਾਲ ਦੇ 10 ਲੱਖ ਰੁਪਿਆ ਸਿੱਧਾ ਸਾਲ ਪਤਾ ਕੀ ਹੈ ਜੀ ਦੇਖੋ ਵੀਰੇ ਅਸੀਂ ਵੀ ਤਾਂ ਹੀ ਖੜੇ ਹਾਂ ਗਰੀਬ ਬੰਦੇ ਦਾ ਹੱਕ ਦਵਾਉਣਾ ਉਹ ਬਾਈ ਦਾ ਸਾਡੀ ਨਾ ਤਾਂ ਕੋਈ ਦੁਸ਼ਮਣੀ ਹੈ ਜੀ ਕੋਈ ਦੱਸੋ ਮਜਬੂਰ ਆ ਅਸੀਂ ਧੱਕਾ ਨਹੀਂ ਇਹਨਾਂ ਕਰ ਸਕਦੇ ਦੇਖੋ ਜਿਵੇਂ ਤੁਸੀਂ ਕਿਹਾ ਤੁਹਾਡੇ ਨਾਲ ਖਲਾਸ ਨਹੀਂ ਮੈਂ ਸਮਝ ਤੋਂ ਲੱਗਦਾ ਫੁੱਲ ਚੜਾਏ ਨੇ ਨਹੀਂ ਚੜਾਏ ਨੇ ਨਹੀਂ ਸਾਡੀ ਜਮਾਨ ਨੂੰ ਨਹੀਂ ਫੁੱਲ ਚੜੇ ਜੀ ਉਹ ਬਾਈ ਨੇ ਕਿਹਾ ਜੀ ਸੁਣੋ ਗੱਲ ਪਹਿਲਾਂ ਜੀ ਉਹਦਾ ਉੱਤਰ ਦਿੰਦੇ ਵੀ ਸਾਡੇ ਤਾਂ ਸਿੱਟੋ ਵੀਰ ਜੀ ਗੱਲ ਉਹ ਬਾਈ ਨੇ ਕਿਹਾ ਮੈਂ ਤਾਂ ਇੰਨੇ ਦੇ ਸਕਦਾ ਫਿਰ ਅਸੀਂ ਇਹਦੇ ਨਾਲ ਗੱਲ ਕਰੀ ਆ ਕਿ ਸੁਣੋ ਜਿਵੇਂ ਤੁਸੀਂ ਕਿਹਾ ਇਹਨੇ ਤਾਂ ਕਿਹਾ ਨਹੀਂ ਕੁਝ ਇਹਨਾਂ ਨੇ ਕਿਹਾ ਜਾ ਕੇ ਸਾਨੂੰ ਅਸੀਂ ਤਾਂ ਕਿਹਾ ਅਸੀਂ ਕਿਹਾ ਇਹਨਾਂ ਨੇ ਤਾਂ ਕਹਿਤਾ ਹੁਣ ਜਿਹੜੇ ਬੰਦੇ ਨੇ ਮਿਹਨਤ ਕਰੀ ਉਹਦਾ ਹਿਰਦਾ ਨਹੀਂ ਮੰਨਦਾ ਇਸ ਪੈਨੇ ਪੈਸੇ ਚ ਠੀਕ ਆ ਜੀ ਤੁਸੀਂ 1.5 ਲੱਖ ਰੁਪਿਆ ਕਰ ਦਿਓ ਸਮਝੋ ਮੇਰੀ ਗੱਲ ਇਹਨੂੰ ਕੀ ਕਹਿੰਦਾ 1.5 ਘੱਟ ਆ ਅਸੀਂ ਕਿਹਾ ਕਰੋੜ ਸਾਹਿਬ ਕਹਿੰਦੇ ਚਲੋ ਸਸਤਾ ਆਪਣੇ ਕੋਲੋਂ ਕਰਦੀ ਅਗਰ ਆ ਕੇ ਦੱਸਤਾ ਦੇਵੇ ਵੀ 1.5 ਭਾਈ ਮੇਰੇ ਕੋਲ ਹੈ ਨਹੀਂ ਸਾਡੇ ਕੋਲ ਹਲੇ ਜੇ ਤਾਂ ਮੰਨੇ ਨਹੀਂ ਰਿਹਾ ਕਿਵੇਂ ਧੱਕੇ ਨਾ ਦੇ ਦਈਏ ਤੁਹਾਨੂੰ ਐਂ ਲੱਗਦਾ ਜੀ ਧੱਕਾ ਵੀ ਅਸੀਂ ਧੱਕਾ ਕਰਦੇ ਹਾਂ ਬਿਲਕੁਲ ਇਹ ਤਾਂ ਬਿਲਕੁਲ ਜਾਇਜ਼ ਗੱਲ ਹੋ ਰਹੀ ਹੈ ਜੀ ਸਾਰਾ ਆਪਣਾ ਪਰਿਵਾਰ ਹੈ ਜਿਹਨੇ ਦਵਾਉਣਾ ਉਹਨੂੰ ਵੀ ਤਾਂ ਕਿਹਾ ਵੀ ਕਿ ਭਾਈ ਉਹਦੀ ਵੀ ਰਜਾਮੰਦੀ ਰਜਾਮੰਦੀ ਚਾਹੀਦੀ ਆ ਨਾਲ ਹੁਣ ਆਪਣੇ ਬਾਰੇ ਕਹਿ ਦੇਣ ਵੀ ਮੈਂ 4 ਲੱਖ ਦਵਾਉਣਾ ਆਪਾਂ ਮੰਨ ਲਾਂਗੇ ਸਹੀ ਦੱਸਿਓ ਬਾਪੂ ਜੀ ਸਹੀ ਫੈਸਲਾ ਹੋ ਰਿਹਾ ਜੀ ਤੁਸੀਂ ਤਾਂ ਨਗਰ ਨਿਵਾਸੀ ਹੋ ਚਲੋ ਜਿਹੜੀ ਮਿਹਨਤ ਆ ਉਹ ਤਾਂ ਲੈਣੀ ਬਣਦੀ ਆ ਨਾ ਜੀ ਮਿਹਨਤ ਤਾਂ ਦੇਖੋ ਦੇਣੀ ਚਾਹੀਦੀ ਹੈ ਜਿਹੜੀ ਬਣਦੀ ਆ ਜੀ ਬਿਲਕੁਲ ਜੀ ਇਹ ਬੰਦਾ ਕਹਿੰਦਾ ਮੈਂ ਮਿਹਨਤ ਮੰਗਦਾ ਹੋਰ ਕੁਝ ਚਲੋ ਜੇ ਉਹਨਾਂ ਨੇ ਕੰਮ ਵੀ ਇਦਾਂ ਦੇ ਬੰਦੇ ਨੂੰ ਨਾ ਜਾਣ ਲੱਗੇ ਬੰਦਾ ਕਹਿੰਦਾ ਲੈ ਯਾਰ 2-4 ਹਜ਼ਾਰ ਆਪਦੇ ਘਰੇ ਵੱਧ ਲੈ ਜਾ ਮੈਨੂੰ ਤੇ ਬਲਕਿ ਉਹ ਇਹ ਤੋਂ ਰਹਿਤ ਕਰਾ ਰਹੇ ਨੇ ਗਰੀਬ ਬੰਦੇ ਤੋਂ ਚਲੋ ਜਿਹੜੇ ਮੰਗਦਾ ਮੂੰਹ ਮੰਗੇ ਕੋਈ ਉਹ ਵੀ ਨਹੀਂ ਮਿਲਦੀ ਠੀਕ ਆ 8-10 ਸਾਲ ਕਹਿੰਦਾ ਨਗਰ ਵੀ ਕਹਿੰਦਾ 8 ਠੀਕ ਆ ਵੀ ਜਿੰਨੀ ਇਹ ਕਹਿੰਦਾ ਉਹਨੇ ਥੋੜਾ ਮੋਟਾ ਚਲੋ ਉਹ ਵੀ ਉਹਦਾ ਚੱਲ ਜਾਊਗਾ ਉਹਨਾਂ ਕਹਿੰਦਾ ਚਲੋ ਫਿਰ ਆਪਾਂ ਨਗਰ ਕਹਿ ਕੇ ਅਸੀਂ ਕਹਿ ਕੇ ਇਹਨੂੰ ਮਿਹਨਤ ਦਾ ਅੱਲਾ ਕਰੀਏ ਜ਼ਮੀਨ ਅਸਮਾਨ ਦਾ ਜਦੋਂ ਫਰਕ ਹੁੰਦਾ ਜੇਕਰ ਉਹ ਮੰਨ ਲਓ ਨਹੀਂ ਦਿੰਦੇ ਕਹਿ ਦੇਣ ਸੰਗਤ ਸਾਹਮਣੇ ਆ ਕੇ ਅਸੀਂ ਉਹੀ ਮਾਇਆ ਫਿਰ ਭਾਈ ਆਪ ਇਕੱਠੀ ਕਰਕੇ ਇਹਨੂੰ ਕੋਈ ਦਈਏ ਗਰੀਬ ਬੰਦੇ ਨੂੰ ਇਹਦਾ ਹਿਰਦਾ ਕੀ ਕਹਿ ਰਿਹਾ ਅੰਦਰ ਇਹਦਾ ਹਿਰਦਾ ਤਾਂ ਇਹ ਕਹਿ ਰਿਹਾ ਕਹਿੰਦਾ ਮੈਂ ਆਹ ਮੁੜ ਕੇ ਤੁਸੀਂ ਉਹਦੇ ਰਹਿਣਾ ਕਿਸੇ ਕੋਲ ਲੈ ਤੁਸੀਂ ਦੇਖੋ ਬਾਈ ਕਹਿੰਦਾ ਮੈਂ 15 ਹਜ਼ਾਰ ਦਿੰਦਾ ਮੇਰੇ ਕੋਲ ਰਖਾਓ 15 ਹਜ਼ਾਰ ਚ ਵੀ ਬੰਦਾ ਦੇ ਬੰਦਾ ਮਿਲਦਾ ਕਿੱਥੇ ਯਾਰ ਬੰਦਾ ਬਿਲਕੁਲ ਦਿਨ ਰਾਤ ਬੰਦਾ ਕੰਮ ਕਰਦਾ ਰਹਿੰਦਾ ਉੱਥੇ ਯਾਰ ਮੈਂ 12 ਹਜ਼ਾਰ ਰੁਪਏ ਲਿਓ ਜੀ ਜੀ ਬਾਈ ਕਹਿੰਦੇ 12 ਹਜ਼ਾਰ 'ਚ ਰੱਖਿਆ ਹੋਇਆ ਬੰਦਾ ਜੀ ਚਲੋ ਮੰਨ ਲਓ ਇਹਨੇ 6 ਹਜ਼ਾਰ 'ਚ ਕਰ ਲਿਆ ਮੰਨ ਲਓ 12 ਹਜ਼ਾਰ ਤਾਂ ਆਮ ਚੱਲਦਾ ਜੀ 8 ਸਾਲਾਂ ਦੇ ਬਾਅਦ ਚੀਜ਼ਾਂ ਵੀ ਦੇਖੋ ਅੱਜ ਤੋਂ ਪਹਿਲਾਂ ਦੁਕਾਨਾਂ 1000-1000 ਰੁਪਏ ਦੇ ਕਿਰਾਏ 'ਤੇ ਮਿਲਣਾ ਜੀ 10-10 ਹਜ਼ਾਰ ਕਿਰਾਇਆ ਹੋ ਗਿਆ ਉਹਨਾਂ ਦਾ ਵੱਧ ਵੀ ਗਿਆ ਨਾ ਅੱਗੇ ਅੱਗੇ ਸਮਾਂ ਫਰਕ ਪੈ ਗਿਆ ਜੀ ਹਰ ਸਾਲ ਨਾ ਜਿਹਨੇ 6 ਕੀਤਾ ਸੀ ਹਰ ਸਾਲ ਕੁਛ ਪਰਸੈਂਟ ਵਾਧਾ ਵੀ ਹੁੰਦਾ ਕਾਨੂੰਨ ਆ ਕੋਈ ਨਾ ਨੰਬਰ ਤੇ ਲੈ ਲੈ ਕੋਈ ਮੱਝਾਂ ਦਾ ਨਹੀਂ ਕਰਦੇ ਕੱਖ ਨਹੀਂ ਬੁੱਢਣੇ ਕੁਛ ਨਹੀਂ ਕਰਨਾ ਕੱਲਾ ਹਾਂਜੀ ਡੰਗਰਾਂ ਭਰੇ ਬਾਈ ਜੀ 6000 ਰੁਪਏ ਮਹੀਨੇ ਦਾ ਉਸ ਤੋਂ ਬਾਅਦ ਫਿਰ ਕੀ ਗੱਲ ਹੋਈ ਡੰਗਰਾਂ ਦਾ ਵੀ ਡੰਗਰਾਂ ਖੇਤਾਂ ਦਾ ਵੀ ਕਢਾਉਂਦਾ ਹੈ ਮਿੱਟੀ ਵੀ ਲਾਉਣੀ ਉਹਨੂੰ ਗਾਰਾ ਵੀ ਲਾਉਣਾ ਝੱਠਣੀਆਂ ਵੀ ਨੇ ਇਹ ਇਹ ਇਹਨੇ ਜਦ ਆਗ ਲੱਗੀ ਨਾ ਕਹਿੰਦਾ ਮੇਰਾ ਸਰੀਰ ਅੰਦਰ ਵੜ ਗਿਆ ਯਾਰ ਮੈਨੂੰ ਵੀ ਕਹਿੰਦਾ ਘਰੇ ਕਹਿੰਦੀ ਮਾਂ ਮਾਤਾ ਕਹਿੰਦੀ ਤੂੰ ਤਾਂ ਤਗੜਾ ਲਾਲ ਹੋ ਰਿਹਾ ਕਿੱਥੋਂ ਲਾਲ ਹੋ ਰਿਹਾ ਇਹਨੂੰ ਤਾਂ ਆਪੇ ਦੇਖਣਾ ਚਾਹੀਦਾ ਕਈ ਦਿਨਾਂ ਦੇ ਕਹਿ ਰਿਹਾ ਇਹਨੂੰ ਮੈਂ ਕਮਜ਼ੋਰ ਹੋ ਗਿਆ ਪਰ ਉਹਦੇ ਦਿਮਾਗ 'ਚ ਨਹੀਂ ਆਉਂਦੀ ਪਈ ਹੁਣ ਆਈ ਦਿਮਾਗ 'ਚ
ਇਹ ਕਦਮ ਮੈਨੂੰ ਚੱਕਣਾ ਪਿਆ ਤਾਂ ਮੇਰਾ ਨਿਸ਼ਾ ਪਰ ਉਹ ਤਾਂ ਠੀਕ ਆ ਵੀਰੇ ਹੁਣ ਤੁਹਾਡਾ ਅੱਗੇ ਫੈਸਲਾ ਕੀ ਹੈ ਵੀ ਤੁਸੀਂ ਕੀ ਚੀਜ਼ ਚਾਹੁੰਦੇ ਕੀ ਹੋ ਮੈਂ ਉਹ ਹੀ ਕੰਮ ਕਰੂੰਗਾ ਡੰਗਣਾ ਦਾ ਹੀ ਉਹ ਤਾਂ ਕਰ ਲਓਗੇ ਹੁਣ ਜਦ ਅੱਗੇ ਕਿਸੇ ਕੋਲ ਲੱਗੋਗੇ ਨਾ ਲਿਖਤ ਪੜ ਕਰਕੇ ਲੱਗਣਾ ਚਾਹੇ ਸੰਸਥਾ ਦੇ ਨਾਲ ਥੋੜੀ ਲਿਖਤ ਪੜ ਕਰਕੇ ਤੁਹਾਨੂੰ ਕਿਤੇ ਲਾਵਾਂਗੇ ਖੇਤੀ ਮੋਹਤਰ ਸਰਪੰਚ ਸਾਹਿਬ ਦੇ ਅੱਗੇ ਡੰਗਣਾ ਦਾ ਕੰਮ ਕਰਾਵਾਂਗੇ ਜੋ ਵੀ ਕਰਨਾ ਹੈ ਆਧਾਰ ਕਾਰਡ ਸਾਰਾ ਕੁਝ ਬਣਵਾ ਕੇ ਉਹ ਤਾਂ ਬਣ ਜੂਗਾ ਆਧਾਰ ਕਾਰਡ ਜਿਵੇਂ ਸਰਪੰਚ ਨੂੰ ਕਿਸੇ ਪਿੰਡ ਦੇ ਮੋਹਤਰ ਬੰਦੇ ਨੂੰ ਵੀ ਲਿਖਤ ਕਰ ਦੋ ਜਿਵੇਂ ਆਹ ਪੈਸਿਆਂ ਤੇ ਲੱਗਿਆ ਯਾਦ ਆ ਮੇਰੇ ਘਰਦਿਆਂ ਨੇ ਆਉਣੇ ਨਹੀਂ ਦੇਣਾ ਇੰਨੀ ਦੂਰ ਹੁਣਾ ਉਹਨਾਂ ਨੂੰ ਮਸਾ ਮਿਲ ਜਾਣਾ ਨਿਆਣਾ ਭੈਣ ਚੋ ਚਿਹਰਾਂ ਦਾ ਗੁਆਚਾ ਨਹੀਂ ਦੱਸਦਾ ਜੀ ਆਪਣਾ ਪਿੰਡ ਕੁੱਲੂ ਚ ਦੱਸਦਾ ਸੰਗਤ ਜੀ ਇੱਕ ਚੀਜ਼ ਹੋਰ ਹੈ ਜੀ ਇਸ ਵੀਡੀਓ ਨੂੰ ਸ਼ੇਅਰ ਕਰਿਓ ਜੀ ਕੁੱਲੂ ਮਨਾਲੀ ਤੱਕ ਵੀਡੀਓ ਨੂੰ ਭੇਜਿਓ ਕੁੱਲੂ ਦੇ ਵਿੱਚ ਵੀਰ ਆਪਣਾ ਐਡਰੈਸ ਦੱਸੋ ਕਿਹੜਾ ਐਡਰੈਸ ਆ ਤੁਹਾਡਾ ਚੇਥਰ ਹਾਂਜੀ ਚੇਥਰ ਚੇਥਰ ਦੇ ਵਿੱਚ ਨੇ ਸਾਇਲੈਂਟ ਕਰਿਓ ਫੋਨ ਜੀ ਚੇਥਰ ਦੇ ਵਿੱਚ ਆ ਜੀ ਇਹਨਾਂ ਦਾ ਘਰ ਕੁੱਲੂ ਦੇ ਵਿੱਚ ਚੇਥਰ ਕੋਈ ਏਰੀਆ ਉੱਥੇ ਇਹਨਾਂ ਦਾ ਘਰ ਆ ਜੀ ਠੀਕ ਹੈ ਜੀ ਨਹੀਂ ਸ਼ਹਿਰ ਦੇ ਵਿੱਚ ਰਹਿੰਦੇ ਕਿਆ ਦਊਂਗਾ ਘਰਦਿਆਂ ਨੂੰ ਮੈਨੂੰ ਕਮਾਉਣ ਭੇਜਿਆ ਮੇਰੇ ਮੂਹਰੇ 1.5 ਲੱਖ ਰੁਪਏ ਰੱਖ ਰਹੇ ਮੇਰੇ ਕਿਆ ਪੱਲੇ ਪਿਆ ਹੈਂ ਇੰਨਾ ਚਿਰ ਹੋ ਗਿਆ ਇੰਨੇ ਕਦੇ ਡੋਲਾਂ 'ਚ ਘੁੰਮਣਾ 12 ਵਜੇ ਕਦੇ ਕਦੇ ਕਿਤੇ ਹੈਂ ਭੈਣ ਜੀ ਆਪਣੇ ਭਾਈ ਬਣ ਕੇ ਕੰਮ ਕਰਿਆ ਫਿਰ ਵੀ ਇਹ ਲੋਕ ਹੈ ਉਹ ਲੋਕ ਹੈ ਨਹੀਂ ਚੇਥਰ ਚੇਥਰ ਜੀ ਫਿਰ ਵੀ ਖੁਸ਼ ਨੀ ਆਪਾਂ ਕੁਛ ਸੰਸਥਾ ਵੱਲੋਂ ਇਹਨੂੰ 10, 20, 30, 50 ਕੁਛ ਜਿੰਨੀ ਸਾਡੀ ਮਹਾਰਾਜ ਤਾਕਤ ਦੇਣਗੇ ਜੀ ਪਰ ਇਹ ਬੰਦੇ ਦਾ ਹਿਰਦਾ ਨਾ ਦੁਖੀ ਆ ਇਹ ਮਿਹਨਤ ਮੰਗ ਰਿਹਾ ਵਿਚਾਰਾ ਨੂੰ ਏਦਾਂ ਦੇ ਲੋਕ ਨੇ ਕਹਿੰਦਾ ਤੈਨੂੰ ਕੁਛ ਨੀ ਹੋਇਆ ਸਾਨੂੰ ਇਹ ਦੇਖੋ ਸਾਨੂੰ ਪਤਾ ਨਹੀਂ ਇੱਕ ਗੱਲ ਤਾਂ ਇਹ ਵੀ 6000 ਰੁਪਇਆ ਕਾਲਮ ਕਰਕੇ ਲੱਗਿਆ ਸੀਗਾ ਉਹਨੂੰ ਇਹਨਾਂ ਦਾ ਪਤਾ ਹੀ ਸੀ ਵੀ ਜੇ 6000 ਕਾਲਮ ਕਰੀ ਆ ਫਿਰ ਮੈਂ ਦੇਣੇ ਪੈਣਗੇ ਤੂੰ 6 ਮਹੀਨੇ ਸਾਲ ਬਾਅਦ ਭਾਈ ਉਹਨੂੰ ਭੇਜ ਦੇ ਦਿੰਦਾ ਕਿੱਥੇ ਆ ਜੀ ਉਹ ਕਹਿੰਦਾ ਜਮਾ ਹੋ ਰਿਹਾ ਕਿੱਦਾਂ ਦੇ ਜਮਾ ਹੋ ਰਹੇ ਹਲੇ ਉਹ 10 ਸਾਲ ਹੋ ਗਏ 10 ਸਾਲ ਹੋ ਗਏ ਵਧੀ ਜਾਣੇ ਨੇ ਪਈ ਜਾਣੇ ਕਹਿੰਦਾ ਜਮਾ ਹੋ ਰਹੇ ਨੇ ਉਹ ਕਿੱਥੇ ਕਿਹੜੇ ਕੰਪਨੀ 'ਚ ਜਮਾ ਹੋ ਰਹੇ ਨੇ ਉਹ ਇਹ ਕਿਹਾ ਤੈਨੂੰ ਇਹ ਕਹਿੰਦਾ ਦਾ ਕਹਿੰਦਾ ਜਮਾ ਹੋ ਰਹੇ ਉਹ ਕੰਪਨੀ 'ਚ ਲਿਆਉਂਦੇ ਕਢਾ ਕੇ ਹੁਣ ਫਿਰ ਇਹ ਵੀ ਤਾਂ ਹੀ ਕੰਮ ਕਰਦਾ ਸੀ ਵੀ ਇਕੱਠੇ ਪਏ ਮੇਰੇ ਕਿਸੇ ਕੰਮ ਆ ਜਾਂਦੇ ਇਹੀ ਚੀਜ਼ ਤੇ ਵੇਰ ਕਹਿੰਦਾ ਗਿਆ ਨਹੀਂ ਸੰਗਤ ਨੂੰ ਰਿਕਵਰ ਕਰ ਦਿੰਦੇ ਮੈਂ ਤਾਂ ਇਮਾਨਦਾਰੀ ਨਾਲ ਕੰਮ ਕਰਦਾ ਇਹੀ ਚੀਜ਼ ਪ੍ਰਵਾਨ ਲਾਜ਼ ਨੂੰ ਲੱਗੇ ਰਹੇ ਮੇਰੇ ਪੈਸੇ ਕਿੱਥੇ ਹੋ ਰਹੇ ਨੇ ਇੱਕ ਜਣਾ ਦੱਸੋ ਸਾਰੇ ਮੁੰਡਿਆਂ ਨੂੰ ਵੀ ਕਿਹਾ ਕਰਾਂ ਮੈਂ ਤਾਂ ਨਹੀਂ ਭੱਜਿਆ ਕਿ ਮੈਂ ਆਪਣੇ ਪੈਸੇ ਲੈ ਕੇ ਜਾਊਂਗਾ ਨਹੀਂ ਤਾਂ ਭੱਜਣ ਨੂੰ ਭਾਈ ਲੈਂਦਾ ਇਹਨੂੰ ਆਹ ਗੱਲ ਕਹੀ ਹੈ ਪਿੱਛੇ ਇੱਕ ਚੀਜ਼ ਹੋਰ ਦੇਖੋ ਤੁਸੀਂ ਸਾਰੇ ਨਗਰ ਖੜਾ ਸੀ ਪਹਿਲਾਂ ਵੀ ਪੁੱਛਿਆ ਜ਼ੋਰ ਲਾ ਲਿਆ ਕਹਿੰਦਾ ਭੱਜ ਲੈ ਉਰੇ ਤੇ ਮੈਂ ਕਹਿੰਦਾ ਨਹੀਂ ਜਾਣਾ ਵਿਚਾਰਾ ਧੀ ਭੈਣ ਦਾ ਸਾਂਝਾ ਹਾਂਜੀ ਬਿਲਕੁਲ ਕੋਈ ਲਾਂਭਾ ਨਹੀਂ ਆਇਆ ਪਿੰਡ 'ਚੋਂ ਕੋਈ ਲਾਂਭਾ ਇਹ ਕਹਿੰਦਾ ਮੈਨੂੰ ਪੁੱਛੋ ਕਹਿੰਦਾ ਮੈਂ ਘਰਦਿਆਂ ਮੰਗ ਰਿਹਾ ਸਾਰੇ ਪਿੰਡ ਨੇ ਇਹਦੀ ਜ਼ਿੰਮੇਵਾਰੀ ਲਈ ਹੈ ਇਹ ਚੀਜ਼ ਦੀ ਗਰੰਟੀ ਆ ਵੀ ਪੈਸੇ ਲੱਗੇ ਜਾਊਂਗੇ ਇਹ ਕਹਿੰਦਾ ਬਾਕੀ ਮੈਂ ਇਮਾਨਦਾਰ ਹਾਂ ਜੇ ਵਿਚਾਰਾ ਇਮਾਨਦਾਰੀ ਨਾਲ ਆਪਣਾ ਕੰਮ ਕਰ ਲਿਆ ਤਾਂ ਇਹਦੀ ਮਿਹਨਤ ਨੂੰ ਮਿਲਣੀ ਚਾਹੀਦੀ ਹੈ ਇੱਕ ਹਫ਼ਤਾ ਹੋ ਗਿਆ ਇਹਦੇ ਇੱਥੇ ਵਿਚਾਰ ਦੇ ਸੱਟ ਵੱਜੀ ਦੀ ਮੇਰੇ ਕੋਲ ਆਇਆ ਰੋਂਦਾ ਵਿਚਾਰਾ ਇਹ ਪਹਿਲਾਂ ਪਾਣੀ ਪੀਤਾ ਨੇ ਜੋ ਟੂਟੀ ਤੋਂ ਪਾਣੀ ਪੀ ਕੇ ਕਹਿੰਦਾ ਮੈਨੂੰ ਕੁੱਟਿਆ ਮਾਰਿਆ ਮੈਂ ਤਾਂ ਕਹਿੰਦਾ ਵਗ ਜਾਣਾ ਅੱਛਾ ਜਾਂ ਤਾਂ ਇਹਦੇ ਨਾਲ ਕੋਈ ਕਾਲਮ ਨਾ ਹੋਈ ਹੁੰਦੀ ਗੱਲ ਜੇ ਕਾਲਮ ਇਹ ਲੈ ਕੇ ਜਾਂਦੇ ਨੇ ਭਾਈ ਮੈਂ 6000 ਰੁਪਏ ਤੈਨੂੰ ਮਹੀਨੇ ਤੇ ਰਹੂੰਗਾ ਚਲੋ ਉਹਨਾਂ ਨੇ 10 ਕਹਿਤਾ 10 ਵੀ ਆਪਾਂ ਛੱਡ ਦਿੰਦੇ ਆ ਆਪਾਂ ਇਹਦੀ ਕਹਿ ਦਿੰਦੇ ਵੀ 6 ਤਾਂ ਕਿਹਾ ਸੀ ਚਲੋ ਨਾਲ ਗੁੰਗੇ 'ਚ ਕੰਮ ਕਰ ਲਿਆ ਤਾਂ ਖੇਤ ਜਾਏ ਜਦ ਹੈਗੀ ਉਸੇ ਪਰਿਵਾਰ 'ਚ ਰਹਿੰਦਾ ਤੂੰ 6000 ਦੇ ਹਿਸਾਬ ਨਾਲ ਤਾਂ ਮਿਲਣਾ ਚਾਹੀਦਾ ਪੈਸਾ ਕਿਉਂ ਜੀ ਬਿਲਕੁਲ ਬਿਲਕੁਲ 6000 ਦੇ ਹਿਸਾਬ ਨਾਲ ਠੀਕ ਆ 6000 ਦੇ ਹਿਸਾਬ ਨਾਲ ਦੇਖੀ 5.74 ਬਣਦਾ 5,74,000 ਰੁਪਏ ਬਣਦਾ ਇੰਨਾ ਕਦਾ ਮਿਲਣਾ ਚਾਹੀਦਾ ਉਹਦੀਆਂ ਚਾਹੇ 2 ਕਿਸ਼ਤਾਂ ਕਰ ਲੈਣ ਹਮ ਸਮਝ ਰਹੇ ਹਾਂ 2 ਕਿਸ਼ਤਾਂ ਸਾਰੇ ਦੇਖਣ ਵਾਲੇ ਹੋ ਰਹੇ ਕਰਦਾ ਦਾ ਕੰਮ ਉਹਦੀ 2 ਕਿਸ਼ਤਾਂ ਕਰ ਹਾਂ 6000 ਦੇ ਹਿਸਾਬ ਨਾਲ ਉਹਦੀਆਂ ਕਿਸ਼ਤਾਂ ਕਰ ਲੈਣ ਸਾਰੇ ਬਾਈ 2-3 ਅੱਬਲ ਦਾ ਨਾ ਕੋਈ ਇੰਨੇ ਸਾਲ ਲਾ ਸਕਦਾ 1,00,000 ਵੱਧ ਦੇਣਾ ਚਾਹੀਦਾ ਬਿਲਕੁਲ ਜੀ ਬਿਲਕੁਲ ਬੰਦਾ ਟਿਕਦਾ ਕਿਹੜਾ ਯਾਰ ਅਗਲਾ 3 ਮਹੀਨੇ ਲਾ ਕੇ ਕਹਿੰਦਾ ਵੀਰੇ ਹੁਣ ਜਿਵੇਂ ਇਹ ਬੰਦੇ ਨੂੰ ਨੌਲੇਜ ਆ ਇਹਦਾ ਪਰਿਵਾਰ ਖਬਰ ਕਿੰਨਾ ਕੁ ਪਰੇਸ਼ਾਨ ਹੋਊਗਾ ਖਬਰ ਉੱਥੇ ਉਹਨੇ FIR ਦਰਜ ਕਰਾਈ ਵੀ ਹੋਵੇ ਹਾਂ ਖਬਰ ਹੈ ਪਹਿਲੇ ਅੱਜ ਵਾਸ ਤੇ ਮਰ ਗਿਆ ਕਿ ਜੂਦਾ ਹਾਂ ਇਹ ਮਰ ਲਿਆ ਹਾਂਜੀ ਬਿਲਕੁਲ ਅਗਲੇ ਵਾਰ ਤੇ ਮਰ ਗਿਆ ਨਹੀਂ ਹਾਲੇ ਵੀਰੇ ਕੀ ਫੈਸਲਾ ਹੋਣਾ ਚਾਹੀਦਾ ਤੁਸੀਂ ਫਿਰ ਐਸਾ ਹੀ ਦੂਜਾ ਦਾ ਪੰਚਾਇਤ ਤੇ ਮੂਤਵਾਰ ਬੰਦਿਆਂ ਨੂੰ ਚਾਹੀਦਾ ਜੀ ਹਾਂਜੀ ਹੱਕ ਦੇ ਵਿੱਚ ਹਾਂਜੀ ਬੰਦਾ ਜੀ ਨਜ਼ਰ ਤਾਂ ਮੋ ਚੰਦ ਪੱਟ ਤੇ ਤੇ ਇੱਥੇ ਸਰਦਾਰ ਪੈਸੇ ਮੁਕਰ ਨਹੀਂ ਕਿੱਥੇ ਭਰਨਗੇ ਬਿਲਕੁਲ ਦੇਣੇ ਦੇਣ ਦਾ ਹੱਕ ਆ ਜੀ ਬਿਲਕੁਲ ਬਿਲਕੁਲ ਦੇਣ ਦਾ ਹੱਕ ਆ ਜੀ ਬਿਲਕੁਲ ਇੱਕ ਨਾ ਸਾਰੇ ਵੀਰ ਨੂੰ ਬੋਲੀ ਕਿ ਜਾਣੇ ਦੱਸੇ ਨਾ ਫਿਰ ਗੱਲ ਸਮਝ ਵੀ ਲੱਗਦੀ ਹੈ ਮਾਰ ਵੀ ਉਹ ਪੈਂਦੀ ਤੇ ਇਹਨੂੰ ਬੱਖੀਆਂ 'ਚ ਲੱਤਾਂ ਪੈਂਦੀਆਂ ਸਿੱਧੀ ਜੇ ਹੁਣ ਬਦੂਕ ਜਾਏ ਨਹੀਂ ਚੱਲਦੀ ਐਂ ਚੱਲਦੀ ਬੱਖੀਆਂ 'ਚ ਲੱਤ ਮਾਰਦੇ ਮਾਰ ਜਾਂਦਾ ਲੱਤਾਂ ਪੂਰੀਆਂ ਹੈ ਵੀਰੇ
ਮਿਹਨਤ ਤਾਂ ਯਾਰ ਬੰਦੇ ਦੀ ਮਿਲਣੀ ਚਾਹੀਦੀ ਹੈ, ਇਹਦਾ ਹਿਰਦਾ ਫਿਰ ਬਦਦੁਆ ਵੀ ਦਊਗਾ ਵੀਰੇ ਯਾਰ। ਬਿਲਕੁਲ ਜੇ ਤੁਸੀਂ ਮੰਨਦੇ ਹੋ ਮੇਰੀ ਗੱਲ ਯਾਰ, ਹਾਂਜੀ ਨਹੀਂ ਬਿਲਕੁਲ, ਇਹ ਤਾਂ ਸਾਰੀ ਕਾਮਨ ਜੀ ਗੱਲ ਹੈ ਵੀਰੇ, ਸਾਰੇ ਭਰਾ ਆਪਾਂ ਹੈ ਨਾ, ਅਸੀਂ ਤਾਂ ਅਸੀਂ ਸੰਗਤ ਜੀ ਇੱਕ ਗੱਲ ਹੋਰ ਆ ਜੀ, ਅਸੀਂ ਖੁਦ ਸਾਡਾ ਇਹ ਗਵਾਂਢੀ ਪਿੰਡ ਹੈ ਮੰਨ ਲਓ 20 ਕਿਲੋਮੀਟਰ ਦੂਰ ਆ ਲਚਕਾਣੀ ਪਿੰਡ ਤੋਂ, ਅਸੀਂ ਖੁਦ ਪਹਿਲਾਂ ਉਹਨਾਂ ਦੇ ਘਰੇ ਨਹੀਂ ਗਏ, ਜਾ ਕੇ ਉਹ ਕਹੀਏ ਖੜਦੂ ਖੜਾ ਪਾਈਏ ਵੀ ਆਹ ਕਰਦੀ ਵਾਹ ਕਰਦੀ, ਨਹੀਂ ਜੀ ਅਸੀਂ ਸਰਪੰਚ ਸਾਹਿਬ ਦੇ ਘਰੇ ਆਏ ਜੀ, ਭਾਈ ਤੁਹਾਡੇ ਪਿੰਡਾਂ ਬੰਦਾ ਉਹਦੀ ਆਹ ਵੀਡੀਓ ਸਾਡੇ ਕੋਲ ਪ੍ਰੂਫ ਨੇ, ਆ ਬੰਦਾ ਤੰਗ ਆ ਵੀ ਸਾਡੀ ਮਦਦ ਕਰੋ, ਉਹਦੀ ਜਿਹੜੀ ਮਿਹਨਤ ਨਾਲ ਦਬਾ ਕੇ ਉਹਨੂੰ ਪਿੰਡ ਭੇਜੀਏ ਆਪਾਂ ਉਹਦੇ ਪਰਿਵਾਰ 'ਚ ਭੇਜੀਏ, ਅਤੇ ਸਰਪੰਚ ਸਾਹਿਬ ਨੇ ਸਾਡੀ ਗੱਲ ਸਮਝ ਕੇ ਨਗਰ ਨਿਵਾਸੀਆਂ ਨੇ ਮਦਦ ਵੀ ਕੀਤੀ, ਪਰ ਹੁਣ ਉਹ ਬਾਈ ਅੜਿਆ ਪਿਆ ਕਹਿੰਦਾ ਮੈਂ ਨਾ ਤਾਂ ਵੀਡੀਓ ਸਾਹਮਣੇ ਆਉਣਾ ਨਾ ਮੈਂ ਇਹਦੇ ਪੈਸੇ ਦੇਣੇ ਨੇ, ਵੀਡੀਓ ਲਓ ਉਹਦੀ, ਵੀਡੀਓ ਲਓ, ਆ ਦੇਖੋ ਵੀਡੀਓ ਠੁੱਕੋ ਉਹਦੀ, ਹਾਂ ਲਓ ਵੀਡੀਓ ਮੈਂ ਦੱਸ ਜੋ ਵੀ, ਹਾਂ ਦੱਸ ਕਿੰਨੇ ਕੀ ਚਾਹੁੰਦਾ ਵੀਰੇ, ਹੋਰ ਕੁੱਟਮਾਰ ਕਰਦੇ ਸੀ, ਅੱਛਾ ਹੋਰ ਮੈਂ ਪੈਸੇ ਚਾਹੁੰਦਾ ਹੋਰ ਕੁਛ ਨਹੀਂ ਚਾਹੁੰਦਾ, ਬਿਲਕੁਲ ਆਪਣੀ ਤੂੰ ਪੈਸੇ ਮੰਗ ਕਾਹਦੇ ਰਿਹਾ, ਆਪਦੀ ਆਪਦੀ ਮੰਗ ਰਿਹਾ, ਮੈਂ ਆਪਣੇ ਘਰਾਂ ਨੂੰ ਆਪਣੀ ਮਾਂ ਨੂੰ ਦਊਂਗਾ ਜਿਹੜੀ ਬੁੜੀ ਮਾਂ ਨੇ ਮੈਨੂੰ ਘੱਲਿਆ ਟੋਟੇ ਤੇ, ਮੈਨੂੰ ਪੈਸੇ ਲਿਆ ਕਮਾ ਕੇ, ਹਾਂ ਤਾਂ ਤੇਰਾ ਕੁਛ ਹਿੱਲਾ ਪਾਣੀ ਕਰੂੰਗੀ ਮੈਂ, ਬਿਲਕੁਲ ਹਾਂ, ਜ਼ੋਰ ਲਾ ਲਿਆ ਸਾਰੇ ਪਿੰਡ ਨੇ ਕਹਿੰਦਾ ਇਹਨੂੰ ਨਾ ਕੁੱਟਿਆ ਕਰ, ਪਰ ਇਹ ਬੰਦਾ ਇਹੋ ਜਿਹਾ ਰਾਕਸ਼ ਬੰਦਾ, ਇਹ ਕਿਸੇ ਦੀ ਸੁਣਦਾ ਨਹੀਂ ਹੈ, ਚਿਹਰਾ ਲੈਣਾ ਕੱਲੂ ਐਵੇਂ ਕਿਹਦੀ ਲੜਾਈ ਪੈ ਜਾ ਯਾਰ, ਹਨਾ ਹਾਂ ਊਂ ਜਿੰਨੀ ਮਰਜ਼ੀ ਬਣਾਈ ਚੱਲ ਕੋਈ ਦਿੱਕਤ, ਦੇਖੋ ਸਾਰੇ ਪਿੰਡ ਨੂੰ ਪਤਾ ਹੀ ਕੁੱਟਮਾਰ ਦਾ ਵਿਚਾਰ ਨੂੰ ਪੈਂਦੀ ਉਹਦੀ, ਮਾੜੀ ਮੋਟੀ ਗਲਤੀ ਹੁੰਦੀ ਤਾਂ ਵੀ ਦੇ ਤੇਰੇ ਦੀ ਲੈ ਤੇਰੇ ਦੀ, ਮੁੰਡਾ ਵੀ ਕੁੱਟਦਾ ਦਾ ਉਹ ਵੀ ਚੱਲ ਗਿਆ ਹੁਣ ਇੱਥੇ, ਜਿਹੜਾ ਬਾਹਰ ਵਗ ਗਿਆ, ਹਾਂ ਕਿਹੜੇ ਦੇ ਉਹ ਕਿੱਥੇ ਵਗ ਗਿਆ, ਹੋਰ ਇਹ ਕਿੱਥੇ ਗਿਆ ਜੀ ਮੈਨੂੰ ਪਤਾ ਹੀ ਨਹੀਂ, ਦੇਖੋ ਕਹਿੰਦਾ ਮੁੰਡਾ ਨੇ ਕੀ ਮਾਰਿਆ ਸੀ ਤੇਰੇ, ਮੁੱਕੀਆਂ ਮਾਰਦਾ ਦਾ ਡੰਡੇ ਮਾਰਦਾ ਦਾ ਪਹਿਲਾਂ, ਸੱਚ ਗੱਲ ਹੈ, ਹਾਂਜੀ ਸੱਚ, ਤੁਸੀਂ ਕਿਸ ਪਰਿਵਾਰ ਨਾਲ ਸੰਬੰਧਿਤ ਹੋ, ਹਿੰਦੂ ਪਰਿਵਾਰ ਨਾਲ ਸੰਬੰਧਿਤ ਹੋ ਨਾ, ਹਾਂ ਗੀਤਾ ਜੀ ਦੀ ਸੌਂਹ ਖਾ ਕੇ ਕਹਿ ਰਹੇ ਹੋ, ਝੂਠ ਤਾਂ ਨਹੀਂ ਬੋਲ ਰਹੇ, ਝੂਠ ਤਾਂ ਨਹੀਂ ਬੋਲ ਰਹੇ, ਮੁੱਕੀਆਂ ਵਾਲੀ ਗੱਲ, ਮੈਂ ਤਾਂ ਵਾਹਿਗੁਰੂ ਦੇ ਨਾਲ ਸੰਬੰਧ ਹੈ, ਚੰਗਾ ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਸੱਚ ਦੱਸਣਾ, ਝੂਠ ਤਾਂ ਨਹੀਂ ਬੋਲ ਰਹੇ, ਕਰਕੇ ਦਿਖਾਤਾ ਉਹਨੇ, ਬਾਬੇ ਨਾਨਕ ਨੇ ਕਰਕੇ ਦਿਖਾਤਾ, ਮੈਂ ਰੋਂਦਾ ਤਾਂ ਰੋਜ਼ ਮੇਰਾ ਖਿਹੜਾ ਛੜਾ ਦੇ, ਛੜਾਤਾ ਅੱਜ, ਸਾਨੂੰ ਮਹਾਰਾਜ ਨੇ ਆਪਣੇ ਦੂਤ ਬਣਾ ਕੇ ਭੇਜਤਾ, ਹਾਂ ਛੜਾ ਸਾਹਿਬ ਨੇ ਕਿਰਪਾ ਕਰਤੀ ਸਾਡੇ, ਇਹ ਕਹਿੰਦੇ ਤੇ ਵਾਹਿਗੁਰੂ ਕੱਖ ਨਹੀਂ ਕਰ ਸਕਦਾ, ਬਹੁਤ ਕੁਝ ਕਰਦਾ, ਇਹ ਕਹਿੰਦੇ ਸੀ ਕਹਿੰਦੇ ਤੇ ਕੁਛ ਨਹੀਂ ਕਰਦਾ, ਆ ਦੇਖੋ ਵਾਹਿਗੁਰੂ ਨੇ ਗੁਰਬਾਣੀ ਜਿਹਨੇ ਐਡਾ ਬੜਾ ਕੀਤਾ, ਮੈਨੂੰ ਸੁਣਦਾ ਜੀ ਰੋਜ਼ ਨੂੰ ਗੁਰਬਾਣੀ ਦੇਖੋ ਆਪਣੇ ਕੰਨਾਂ 'ਚ ਪੈ ਰਹੀ ਆ, ਉਹ ਕਾਲ ਪੁਰਖ ਵਾਹਿਗੁਰੂ ਨੇ ਸਾਡੀ ਡਿਊਟੀ ਲਾਤੀ ਸਾਡੇ ਦਿਮਾਗ 'ਚ ਪਾਤਾ, ਸੁਣੀ ਗੱਲ ਮੇਰੀ, ਮੇਰੇ ਦਿਲ ਦੀ ਉਹਨੇ ਸੁਣੀ, ਆਏ ਹਾਏ ਹਾਏ, ਉਹਨੇ ਸਹੀ ਜਾਂਦਾ ਹੁੰਦਾ ਤਾਂ ਵਾਹਿਗੁਰੂ ਕਰਦਾ ਜਾਂਦਾ ਹੁੰਦਾ, ਉਹਨੇ ਸਹੀ ਗੱਲ ਆ, ਦੇਖ ਗੱਲ ਕਿੱਥੇ ਕਹਿੰਦਾ ਉਹਨੇ ਸੁਣੀ ਮੇਰੇ ਦਿਲ ਦੀ ਗੱਲ, ਬਾਕੀ ਉਹ ਦਿਲ ਦੀ ਸੁਣਦਾ, ਸਾਡੀ ਵੀ ਉਹਨੇ ਸੁਣੀ, ਕਹਿੰਦਾ ਤੈਨੂੰ ਸਭ ਕੁਝ ਦਊਂਗਾ ਮੈਂ ਬਾਬਾ ਨਾਨਕ ਕਹਿੰਦਾ, ਹਾਂ ਤੂੰ ਫਿਕਰ ਨਾ ਕਰ, ਬਿਲਕੁਲ ਸੱਚੀ ਗੱਲ ਹੈ, ਫਿਕਰ ਨਾ ਕਰ, ਫਿਰ ਜੇ ਤੇਰਾ ਇੰਨਾ ਵਿਸ਼ਵਾਸ ਹੈ ਨਾ ਫਿਰ ਜੰਮੀ ਫਿਕਰ ਨਾ ਕਰ, ਫਿਰ ਤੈਨੂੰ ਸਾਰਾ ਕੁਛ ਹੱਲ ਹੋ ਜਾਣਾ, ਇਹ ਤਿੰਨਾਂ 'ਚੋਂ ਹੀ ਆ, ਨਾ ਤਾਂ ਤਿੰਨਾਂ 'ਚੋਂ ਨਾ ਤੇਰਾਂ 'ਚੋਂ, ਇੱਕ ਕਹਾਵਤ ਆ ਵੀ ਨਾ ਤਾਂ ਆਪਾਂ ਤੇਰੇ ਹੀ ਬਣ ਜਾਈਏ ਗੁਰੂ ਤੁਸੀਂ ਬੇਮੁੱਖ ਹੋ ਜਾਈਏ, ਗੋਰਿਆਂ ਵਾਂਗੂ ਤੇਰਾ ਅਨਲੱਕੀ ਉਹ ਕਰਦੀ ਹੈ, ਬੜੀ ਲੰਬੀ ਸਟੋਰੀ ਆ, ਨਾ ਆਪਾਂ ਤਿੰਨਾਂ 'ਚੋਂ ਆ, ਤਿੰਨਾਂ 'ਚੋਂ ਮਤਲਬ ਜਦੋਂ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਹੋਈ ਆ ਤਾਂ ਤਿੰਨ ਗੁਰੂ ਦੇ ਪਿਆਰੇ ਨਾਲ ਸੀ ਸਿੱਖ, ਤਾਂ ਉਹਨਾਂ ਨੂੰ ਕਿਹਾ ਗਿਆ ਵੀ ਜਦੋਂ ਤੁਹਾਡੇ ਗੁਰੂ ਦੀ ਸ਼ਹੀਦੀ ਹੋਊ ਤਾਂ ਤੁਹਾਨੂੰ ਪਹਿਲਾਂ ਸ਼ਹੀਦ ਕੀਤਾ ਜਾਣਾ, ਤਾਂ ਆਰਾ ਚਲਾਤਾ ਰੂਹ 'ਚ ਸ਼ਹੀਦ ਕਰਤਾ, ਤਾਂ ਉਹ ਡੋਲੇ ਨਹੀਂ ਸੀ ਪੱਕੇ ਸੀ, ਜਾਣ ਕਿ ਨਾ ਤਾਂ ਆਪਾਂ ਤਿੰਨਾਂ 'ਚੋਂ ਵੀ ਇੰਨੇ ਸਿਦਕੀ ਬਣ ਜਾਈਏ, ਨਾ ਆਪਾਂ ਤੇਰਾਂ 'ਚੋਂ ਵੀ ਭੱਜੇ ਜਾਈਏ ਗੁਰੂ ਤੋਂ, ਉਹ ਗੱਲ ਮੈਂ ਨਹੀਂ ਬੋਲਣਾ ਚਾਹੁੰਦਾ ਪ੍ਰੋਪਰ ਕਿਸੇ ਧਰਮ 'ਤੇ ਲੱਗਦੀ ਹੈ ਗੱਲ ਆ ਕੇ, ਪਰ ਨਾ ਤਿੰਨਾਂ 'ਚੋਂ ਨਾ ਤੇਰਾਂ 'ਚੋਂ ਆਪਾਂ ਤਾਂ ਉਹ ਬੰਦੇ ਬਣ ਗਏ, ਇਹ ਬੰਦਾ ਤਿੰਨਾਂ 'ਚੋਂ ਹੀ ਆ, ਸਿਦਕੀ ਆ, ਇਹ ਬੰਦਾ ਆਪਣੇ ਵਿਸ਼ਵਾਸ ਇਹਨੂੰ ਗੁਰੂ ਸਾਹਿਬ 'ਤੇ, ਤਾਂ ਇਹਦਾ ਹੱਲ ਹੋ ਗਿਆ, ਅਤੇ ਵਾਕਈ ਨੂੰ ਇਹਦੀ ਮਿਹਨਤ ਮਿਲੂਗੀ ਜੀ, ਜਿਹਨੂੰ ਇੰਨਾ ਵਿਸ਼ਵਾਸ ਆ, ਚਾਹੇ ਇਹਦੀ ਮਿਹਨਤ ਅਸੀਂ ਖੁਦ ਦਈਏ, ਚਾਹੇ ਕਿਸੇ ਨੂੰ ਹੋਰ ਕਹੀਏ, ਚਾਹੇ ਉਹਦੇ 'ਤੇ ਵਜਨ ਪਾਈਏ, ਕੁਛ ਵੀ ਕਰੀਏ, ਜਿੰਨਾ ਕੁ ਦੇ ਸਕਦਾ, ਦੇਖੋ ਅਸੀਂ ਐਵੇਂ ਨਹੀਂ ਕਹਿੰਦੇ ਉਹਨੂੰ ਵੀ ਅਸੀਂ ਪਰੇਸ਼ਾਨ ਕਰੀਏ, ਪਰ ਜਿਹੜੀ ਮਜ਼ਦੂਰੀ ਕੀਤੀ ਆ ਨਾ ਉਹਦਾ ਪਾਈ ਪਾਈ ਨੂੰ ਮਿਲ ਜੂਗੀ, ਇੱਥੋਂ ਨਹੀਂ ਮੈਨੂੰ ਕੋਰਟ 'ਚੋਂ ਮਿਲ ਜਾਂਦੀ ਆ, ਥੋੜ੍ਹਾ ਜਿਹਾ ਕੇਸ ਲੜਨਾ ਪੈਂਦਾ ਵੀਰੇ, ਅਸੀਂ ਉੱਥੇ ਜਾਣਾ ਹੀ ਨਹੀਂ ਚਾਹੁੰਦੇ ਹੈਗੇ, ਕਿਉਂ? ਕਿਉਂਕਿ ਉਹ ਵੀ ਸਾਡੇ ਇੱਕ ਭਰਾ ਨੇ, ਉਹਨਾਂ ਦੀ ਵੀ ਜ਼ਿੰਦਗੀ ਹੈ ਯਾਰ, ਕਿਉਂ ਪਰੇਸ਼ਾਨ ਕਰੇ, ਠੀਕ ਹੈ ਉਹਨਾਂ ਨੇ 10,000 ਕਿਹਾ ਆਪਣੇ ਮੂੰਹ ਤੇ, ਕਹਿੰਦਾ ਮੈਂ 10,000 ਰੁਪਏ ਤੈਨੂੰ ਦਊਂਗਾ, ਤੂੰ ਤਾਂ 6 ਲੈਣ ਨੂੰ ਤਿਆਰ ਆ, ਤੈਨੂੰ 6 ਤਾਂ ਦੇਣਾ ਹੱਕ ਬਣਦਾ, ਦਿੱਤਾ ਜੀ ਮੈਨੂੰ ਕੱਖ ਨਹੀਂ ਦਿੱਤਾ, ਵੇ ਨਾ ਖਰਚਾ ਮਿਲਦਾ, ਤਾਂ 6 ਤਾਂ ਦੋਣਾ ਚਾਹੀਦਾ ਪ੍ਰਧਾਨ ਨੂੰ, ਹੋਰ ਚੀਜ਼ ਖਾਣ ਨੂੰ ਜੀ ਕਰਨਾ, ਖਰਚਾ ਨਹੀਂ ਮੇਰੇ ਕੋਲ ਮੁੱਕੇ ਗਿਆ, ਵੇ ਫਿਰ ਰੱਖਦਾ ਕਿਹੜੇ ਮੂੰਹ ਨਾਲ ਤੂੰ ਬੰਦੇ ਨੂੰ, ਜੇ ਤੇਰੇ ਕੋਲ ਮੁੱਕ ਗਿਆ
चोरी मैं डरदिया ने इन्हां ने मैनूं दे देने आ फिर ओनू भी कह देना ते मंगदा कदे जरदा मंगदा जिहड़ी चीज खाण नूं जरदा बणी उह तां खाणी होए जी ओनू तां लुकोर रखता दस साल लुकोर रखता मेरा दस साल खाण नहीं दिता मैं ਕਿਕਣਾ ਖਾਵਾਂ ਮੈਂ ਕਹਿੰਦਾ ਤਾਂ ਬਾਬਾ ਨਾਨਕਾ ਛੁੱਟੂਗਾ ਤਾਂ ਖਾਊਂਗਾ ਉਹਦੇ ਤੇ ਮੈਂ ਹੈ ਸੱਚ ਆ ਨਾ ਬੰਦੇ ਕੋਲ ਜਦ ਮੈਨੂੰ ਕੁੱਟਦੇ ਤੇ ਪਿੰਡ ਸਾਰਾ ਹੱਸਦਾ ਤਾਂ ਇਹ ਵੀ ਸੱਚ ਹੈ ਝੂਠ ਕਿਉਂ ਹੈ ਝੂਠ ਕਿਉਂ ਹੁਣ ਬੋਲ ਝੂਠ ਕਿਉਂ ਹੈ ਸੱਚ ਹੈ ਝੂਠ ਕਿਉਂ ਹੈ ਝੂਠ ਕਿਉਂ ਹੈ ਝੂਠ ਕਿਉਂ ਹੈ ਹੁਣ ਸੱਚ ਬੋਲ ਬੋਲ ਸੱਚ ਹੁਣ ਉਹ ਤਾਂ ਕਈ ਵਾਰੀ ਹੋ ਜਾਂਦਾ ਪਰੇਸ਼ਾਨ ਆ ਸਾਨੂੰ ਪਤਾ ਇਦਾਂ ਕੋਈ ਨਹੀਂ ਕਰਦਾ ਹੁੰਦਾ ਸੱਚ ਹੈ ਜੀ ਇਹ ਵੀ ਪਰੇਸ਼ਾਨ ਆ ਵਿਚਾਰਾ ਯਾਰ ਨਗਰ ਨਾਲ ਤੁਹਾਡੇ ਨਾਲ ਪਿਆਰ ਆ ਤਾਂ ਤੁਹਾਡੇ ਤੇ ਗੁੱਸਾ ਕਰਦਾ ਅਮਰਧਾਰੀ ਆ ਹੁਣ ਮੇਰੇ ਕੋਲ ਕਈ ਵਾਰੀ ਜਰਦਾ ਮੰਗ ਲੈਂਦੇ ਨੂੰ ਪਤਾ ਨਹੀਂ ਹੈ ਚੀਜ਼ ਬਾਰੇ ਮੈਂ ਜਰਦਾ ਖਾਂਦਾ ਕਿ ਨਹੀਂ ਖਾਂਦਾ ਮੈਂ ਨਹੀਂ ਖਾਂਦਾ ਹੈ ਪਹਿਲਾਂ ਖਾਂਦਾ ਸੀ ਮੈਂ ਝੂਠ ਨਹੀਂ ਮਾਰਦਾ ਸਾਰੇ ਬੰਦੇ ਨਗਰ ਸੁਣ ਰਿਹਾ ਜੀ ਖਾਂਦੇ ਦੀ ਕੁਝ ਵੀ ਨਾ ਛੱਡਦਾ ਮੈਂ ਜੀ ਪਰ ਮੈਂ ਤੂੰ ਇੱਥੇ ਪੈਸੇ ਲੈ ਜੀ ਤੂੰ ਲੈ ਆਈ ਹੋਰ ਜੀ ਬਿਲਕੁਲ ਹਾਂ ਦਾਤੀਆਂ ਹੁਣ ਕਹਿੰਦੇ ਵੀ ਕੋਈ ਹਾਂ ਦਾਤੀ ਵੀ ਮਾਰੀ ਕੋਈ ਠੇਕੇ ਦੇ ਮਾਰੀ ਜੀ ਦਾਤੀ ਆ ਦੇਖ ਕਿੱਥੇ ਮਾਰੀ ਵੀਰੇ ਹਾਂ ਨਹੀਂ ਥੱਲੇ ਹੋ ਕੇ ਦਿਖਾਓ ਵੀਰੇ ਥੱਲੇ ਬਹਿ ਕੇ ਦਿਖਾਓ ਕਿੱਥੇ ਵੱਜੀ ਦਾਤੀ ਕਿੱਥੇ ਆ ਤਾਂ ਨਹੀਂ ਕਿਤੇ ਟਾਂਕੇ ਲੱਗੇ ਬਣੇ ਟਾਂਕੇ ਲੱਗੇ ਬਣੇ ਹੱਥ ਵੀਰੇ ਦੇਖੀ ਵੀਰੇ ਗਰਮੀ ਡਿੱਗੀ ਮੇਰੇ ਮੂੰਹ ਕੋਈ ਨਹੀਂ ਵੀਰੇ ਛੱਡੀ ਵੀਰੇ ਹਾਂ ਹੈਗਾ ਨਿਸ਼ਾਨ ਬਾਈ ਆਹ ਦੇਖੋ ਹੈਗਾ ਨਿਸ਼ਾਨ ਬਾਈ ਸੱਚੀ ਗੱਲ ਹੈਗਾ ਹੈਗਾ ਇਹ ਕਿਹਨੇ ਮਾਰੀ ਦੀ ਦਾਤੀ ਇਹਨੇ ਮਾਰੀ ਦੀ ਜਿਹਨੇ ਰੱਖਿਆ ਹੈ ਕਾਹ ਤੋਂ ਮਾਰੀ ਦੇ ਖੜੇ ਹੋ ਫਿਰ ਵੀ ਇਹਨੂੰ ਕੁਝ ਨਹੀਂ ਕਹਿੰਦਾ ਗਾਵੇਂ ਲੰਗਰ ਆਉਂਦਾ ਜੀ ਕਹਿੰਦੇ ਕਹਿੰਦੇ ਘੱਟ ਖਾ ਬਿਮਾਰ ਹੋ ਜਾਊਗਾ ਆ ਵੀ ਗੱਲਾਂ ਹੁੰਦੀਆਂ ਰਹੀਆਂ ਚਲੋ ਤੇ ਨਹੀਂ ਦਾਤੀ ਕਿਹੜੀ ਗੱਲ ਤੋਂ ਮਾਰੀ ਕਿਹੜੀ ਗੱਲ ਤੋਂ ਗੁੱਸੇ ਮਾਰੀ ਕਹਿੰਦਾ ਮੈਂ ਬੜਾ ਤਗੜਾ ਖੜਕੂ ਹੈ ਅੱਜ ਬਣਾਤਾ ਖੜਕੂ ਯਾਰ ਇਹਦਾ ਗੱਲਾਂ ਹੀ ਕਿੱਡੀਆਂ ਖਾੜਕੂ ਤਾਂ ਧੀਆਂ ਭੈਣਾਂ ਦੀ ਇੱਜ਼ਤ ਦੇ ਰਖਵਾਲੇ ਹੁੰਦੇ ਨੇ ਨਹੀਂ ਹੁੰਦਾ ਰਖਵਾਲਾ ਜੀ ਇਹ ਤਾਂ ਨਹੀਂ ਮੈਨੂੰ ਪਤਾ ਮੈਨੂੰ ਕਿੱਦਾਂ ਦਾ ਬੰਦਾ ਹੈ ਮੈਨੂੰ ਪਤਾ ਹੈ ਮੈਨੂੰ ਪਤਾ ਹੈ ਜੀ ਪੂਰੇ ਪਿੰਡ ਬਾਰੇ ਕਿਹੋ ਜਿਹਾ ਪਿੰਡ ਹੈ ਮੈਂ ਤਾਂ ਚੰਗਾ ਹੋ ਗਿਆ ਸ਼ੁਕਰ ਹੋ ਗਿਆ ਮੇਰਾ ਖੇੜਾ ਛੁੱਟ ਰਿਹਾ ਪਿੰਡ ਜਾਊਂਗਾ ਹੁਣ ਆਪਣੇ ਘਰੇ ਵੱਜੂੰਗਾ ਜਾ ਕੇ ਨਗਰ ਤੇ ਗੁੱਸਾ ਤਾਂ ਤੁਹਾਡੇ ਨਾਲ ਪ੍ਰੇਮ ਵੀ ਆ ਯਾਰ 8-10 ਸਾਲ ਹੋ ਗਏ ਮਜ਼ਾਕ ਕਰਦੇ ਹਾਂਜੀ ਕਈ ਵਾਰੀ ਪੁੱਟਾ ਸਿੱਧਾ ਹੀ ਬੋਲ ਜਾਂਦਾ ਸੀ ਚੁੱਪ ਕਰਦੇ ਵੀ ਕੋਈ ਇਹ ਆਪਣੇ ਆੜੀਏ ਸਾਰੇ ਇਹੋ ਜਿਹੇ ਨੂੰ ਛਡਾਉਣ ਜਾਂਦੇ ਤੇ ਇਹ ਪਰ ਕਿਸੇ ਦਾ ਨਹੀਂ ਬਣਦਾ ਨਸ਼ਦਾਰ ਮੈਂ 100 ਵਾਰੀ ਕਹਿ ਲਿਆ ਤੂੰ ਬਣ ਜਾ ਕਿਸੇ ਦਾ ਤਾਂ ਹੀ ਤੇਰਾ ਮਸਲਾ ਹੱਲ ਹੋਊਗਾ ਨਹੀਂ ਬਣਦਾ ਕਿਸੇ ਨਾਲ ਬੋਲ ਕੇ ਰਾਜੀ ਨਹੀਂ ਤਾ ਹੁਣ ਲੱਗਾ ਬੋਲਣ ਜਦ ਮੈਂ ਰਹਿੰਦਾ ਤਾ ਉਰੇ ਮਾੜਾ ਮੋਟਾ ਬੋਲਣ ਲੱਗਾ ਨਹੀਂ ਤਾਂ ਕਿਸੇ ਨਾਲ ਨਹੀਂ ਬੋਲ ਆ ਚਾਚੇ ਤਾਏ ਸਕੇ ਜੀ ਸਾਡੇ ਇਹਨਾਂ ਨਾਲ ਵੀ ਨਹੀਂ ਬੋਲਦਾ ਬੂਟਾ ਦੱਸਦਾ ਇਹਨਾਂ ਨੂੰ ਸਾਡੇ ਕਿਹਾ ਹਜੇ ਵੀ ਆਪਣਾ ਭਾਣਾ ਕਹਿੰਦਾ ਸਾਡੇ ਚਾਚੇ ਤਾਏ ਨੇ ਤੇ ਫਿਰ ਹਜੇ ਵੀ ਉਹ ਇਹਦਾ ਹੱਕ ਨਹੀਂ ਦੇ ਰਹੇ ਮੰਨ ਲਓ 5 ਲੱਖ ਦੇਤਾ ਇਹਦਾ ਤੇ ਬੱਚਾ ਤਾਂ ਤਾਰੇ ਦਊਗਾ ਨਾ ਤੇ ਉਹ ਨਜਾਇਜ਼ ਵੀ ਨਹੀਂ ਮੰਗ ਰਿਹਾ 5 ਸਾਲ ਕੰਮ ਕੀਤਾ 5 ਸਾਲ ਜੇ ਬੰਦਾ ਰੱਖ ਦੇ ਕਿਸੇ ਨੂੰ ਤਾਂ ਦਿੰਦੇ ਹੀ ਪੈਸੇ ਬਾਈ ਕਿਸੇ ਨੂੰ ਤਾਂ ਦਿੰਦੇ ਹੀ 5-7 5-6 ਮੱਝਾਂ ਦੇ ਦੇਣ ਵੀਰੇ ਨੂੰ ਗੱਡੀ 'ਚ ਲੱਦ ਦੇ ਕੁੱਲੂ ਮਨਾਲੀ ਦੇ ਆਉਂਦੇ ਹਾਂ 5 ਮੱਝਾਂ ਦੇ ਦੇਣ 1.5 ਲੱਖ ਰੁਪਇਆ ਨਾਲ ਦੇ ਦੇਣ ਬਸ ਐਵੇਂ ਨਿਬੇੜ ਦਾਂਗੇ ਇੱਥੇ ਹੱਕ ਤਾਂ ਦੇਖੋ ਜੋ ਮਿਲਦਾ ਨਾ ਚਾਹੀਦਾ ਹਾਂਜੀ ਮੱਝਾਂ ਦੇ ਦੇਣ ਨੂੰ ਜੋ ਪੈਸੇ ਲੱਗੇ ਜਾਣੀ ਹੈ ਮੱਝਾਂ ਲਿਆ ਕਰਨੀ ਆ ਮੈਂ ਉੱਥੇ ਵੇਚ ਕੇ ਪੈਸੇ ਲੈ ਲਾਂਗੇ ਆਪਾਂ ਮੈਂ ਤਾਂ ਉਰੇ ਕਰੂੰਗਾ ਕੰਮ ਆ ਕੇ ਜੀ ਉਰੇ ਤਾਂ ਕਰਨਾ ਮੈਂ ਹਿੱਸਾ ਲੈ ਲਈ ਜੇ ਮੈਂ ਹਿੱਸਾ ਮੰਨ ਗਏ ਸਾਫ ਜਮੀ ਸਾਫ ਦਿਲ ਹੈ ਜੀ ਇੱਕ ਵੀ ਝੂਠ ਬੰਦੇ ਨੇ ਇੱਕ ਵੀ ਹੈ ਜੀ ਬਲਛਲ ਨਹੀਂ ਮਾਰਨੇ ਉਹਦੇ ਨਾਲ ਦਿਲ ਹਾਂਜੀ ਇੱਕ ਵੀ ਚੀਜ਼ ਝੂਠ ਨਹੀਂ ਬੋਲੀ ਹਾਲ ਤੱਕ ਬੰਦੇ ਨੇ ਦਿਲ ਨਹੀਂ ਹੈਗੇ ਬੰਦੇ ਦੇ ਦਿਲ 'ਚ ਨਹੀਂ ਹੈਗੀ ਕੋਈ ਗੱਲ ਠੰਡ ਲੱਗਦੀ ਆ ਭੈਣ ਉਹਦਾ ਦਿਮਾਗ
ਬਾਬਾ ਜੀ ਬਸ ਕਰੋ ਹੁਣ ਪੂਰੀ ਉਹ ਫੋਟੋ ਲਈ ਜਾਊਂਗੇ ਮੇਰੀ ਤੇਰੇ ਘਰਾਂ ਜਾਊਗੀ ਇਹ ਇੰਨੇ ਕੁ ਬਹੁਤ ਹੈ ਜੀ ਸਾਡੇ ਨਾਲ ਦਾ ਫੋਟੋ ਤਾਂ ਜਾਂਦਾ ਨਹੀਂ ਆ ਗਿਆ ਤੂੰ ਤਵੀ ਦਾ ਕਰਾਉਣਾ ਜਾਣੇ ਉਮਰ ਸਹੀ ਦੱਸ ਫੇਰ ਰਿਸ਼ਤਾ ਵੀ ਕਰਾਉਣਾ ਉਮਰ ਮੇਰੀ ਇੰਨੀ ਕਿ ਹੈ ਜੀ ਹੋਊ 40 ਕੁ ਸਾਲ ਤਾਂ 40 20 22 ਸਾਲ 40 ਕੁ ਤਾਂ ਹੋ ਗਿਆ ਨਾ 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 40 30 ਹੋ ਜਾ 30 ਸਾਲ ਦਾ ਹੈ ਉਹ ਨਹੀਂ ਨਹੀਂ ਯਾਰ 30 ਦਾ ਥੋੜੀ ਇਹ ਕੰਮ ਕਰਕੇ 10 22 ਸਾਲ ਦਾ ਉਹ ਨਹੀਂ ਨਹੀਂ ਬਾਬਾ ਜਦ ਵੀ ਹੈ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਇਹ ਵੀਰ ਆ ਜੀ ਇਹ ਵੀਰ ਆਪਣੀ ਸਹਿਮਤੀ ਦੇ ਨਾਲ ਜਿਹੜੀ ਮਿਹਨਤ ਮਜ਼ਦੂਰੀ ਆ ਉਹ ਤੈਅ ਹੋ ਚੁੱਕੀ ਹੈ ਖੁਸ਼ ਹੋ ਤੁਸੀਂ ਹਾਂਜੀ ਬਿਲਕੁਲ ਔਰ ਅੱਜ ਇਹਨਾਂ ਨੂੰ ਆਪਾਂ ਹੁਣ ਘਰੇ ਜਿਹੜਾ ਪਹੁੰਚਦਾ ਕਰਨਾ ਇਹਨਾਂ ਨੂੰ ਤਾਂ ਜੋ ਆਪਣੇ ਪਰਿਵਾਰ ਨੂੰ ਮਿਲ ਸਕਣ ਬਹੁਤ ਧੰਨਵਾਦ ਆ ਨਗਰ ਨਿਵਾਸੀਆਂ ਦਾ ਪੰਚਾਇਤ ਦਾ ਹਰ ਇੱਕੋ ਸੰਸਥਾਨ ਦਾ ਜਿਹਨੇ ਇਸ ਸੰਸਥਾਨ ਦੀ ਮਦਦ ਕੀਤੀ ਆ ਦਿਲੋਂ ਧੰਨਵਾਦ ਜੀ ਅਸੀਂ ਬੇਨਤੀ ਕਰਦੇ ਹਾਂ ਆਲੇ ਦੁਆਲੇ ਪਿੰਡਾਂ ਦੇ ਵਿੱਚ ਬਹੁਤ ਐਸੇ ਵੀਰ ਨੇ ਜੀ ਪਲੀਜ਼ ਉਹਨਾਂ ਦੀਆਂ ਪੰਚਾਇਤਾਂ ਬੈਠ ਕੇ ਹੀ ਨਿਬੇੜ ਦਿਓ ਉਸ ਕਾਰਜ ਨੂੰ ਪੰਚਾਇਤਾਂ ਦੇ ਨਾਲ ਰਲ ਕੇ ਚੀਜ਼ਾਂ ਨੂੰ ਹੱਲ ਕੀਤਾ ਜਾ ਸਕਦਾ ਜੀ ਜਿਵੇਂ ਕਿ ਤੁਹਾਡੇ ਨੇੜੇ ਤੇੜੇ ਕੋਈ ਇੱਦਾਂ ਦਾ ਵੀਰ ਆ ਪੰਚਾਇਤਾਂ ਬੈਠਣ ਉਹਦੀ ਜਿਹੜੀ ਮਿਹਨਤ ਮਜ਼ਦੂਰੀ ਦਵਾ ਕੇ ਉਹਨੂੰ ਪਿੰਡ ਪਹੁੰਚਦਾ ਕਰਨ ਜੀ ਸਾਡੀ ਹੱਥ ਜੋੜ ਕੇ ਬੇਨਤੀ ਹੈ ਅਸੀਂ ਹਰ ਇੱਕ ਜਗ੍ਹਾ 'ਤੇ ਪਹੁੰਚ ਨਹੀਂ ਸਕਦੇ ਜਿੰਨਾ ਕੁ ਵੀ ਗੁਰੂ ਸਾਹਿਬ ਸਾਡੇ 'ਤੇ ਮਿਹਰ ਕਰਦੇ ਨੇ ਆਪਣਾ ਮਕਸਦ ਇੱਕੋ ਇੱਕ ਆ ਵਿਛੜੇ ਹੋਇਆਂ ਨੂੰ ਪਰਿਵਾਰਾਂ ਨਾਲ ਮਿਲਾਉਣਾ ਜੀ ਮਿਹਨਤ ਮਜ਼ਦੂਰੀ ਵਾਲਾ ਵੱਖਰਾ ਜਿਹੜਾ ਚੈਪਟਰ ਆ ਜੀ ਪਰ ਉਹ ਸਭ ਤੋਂ ਜ਼ਰੂਰੀ ਸਾਡੇ ਲਈ ਕੀ ਹੁੰਦਾ ਵੀ ਇੱਕ ਮਾਂ ਨੂੰ ਪੁੱਤ ਮਿਲਾ ਦਈਏ ਇਹਦੀ ਖਬਰ ਆ ਮਾਂ ਬਾਪ ਕਿੰਨੇ ਕੁ ਪਰੇਸ਼ਾਨ ਹੋਣੇ ਜੀ ਖਬਰ ਇਹਦੇ ਭੈਣ ਭਰਾ ਸੰਗੀ ਸਾਥੀ ਹਰੇਕ ਦਾ ਕੋਈ ਨਾ ਕੋਈ ਹੁੰਦਾ ਜੀ ਉਹ ਪਰੇਸ਼ਾਨ ਜ਼ਰੂਰ ਹੋਣੇ ਕੁੱਲੂ ਸ਼ਹਿਰ ਦਾ ਵੀਰ ਰਹਿਣ ਵਾਲਾ ਕੁੱਲੂ ਮਨਾਲੀ ਜਿੱਥੇ ਲੋਕ ਪਹਾੜਾਂ 'ਚ ਘੁੰਮਣ ਜਾਂਦੇ ਨੇ ਜੀ ਉੱਧਰਲੇ ਏਰੀਏ ਦਾ ਵੀਰ ਆਏ ਅਤੇ ਸਾਨੂੰ ਵੀ ਲੈ ਜਾਏਗਾ ਪਹਾੜਾਂ 'ਚ ਫਿਰ ਨਾਲ ਹਾਂਜੀ ਹਾਂਜੀ ਹੈ ਹੁਣ ਨਾ ਪੱਧਰ ਏਰੀਏ ਕਿਹਨੂੰ ਮੂੰਹ ਕਰੀ ਹੈਂ ਲਾਲ ਤੀਵਰੇ ਹੁਣ ਵੀ ਤਾਂ ਲਾ ਲਿਆ ਦੇਖ ਟੀ ਸ਼ਰਟ ਲਾਲ ਆ ਬਾਈ ਦੀ ਆ ਸਾਈਕਲ ਪਰੇ ਕਰਿਓ ਜੀ ਕੀ ਹਾਂ ਲਿਆਉਂਦੇ ਨਹੀਂ ਲਿਆਉਂਦੇ ਨਹੀਂ ਆ ਸਾਈਕਲ ਪਰੇ ਕਰੀ ਵੀਰੇ ਆ ਕੀ ਨਾਮ ਆ ਨਾਮ ਭੁੱਲ ਜਾਣਾ ਯਾਰ ਬਾਈ ਸੋਨੂੰ ਆ ਝਾੜ ਦੋ ਨੇ ਹਾਲੇ ਵੀਰੇ ਹਾਂ ਬਾਹਰ ਚੱਕ ਦਿਓ ਮਾੜਾ ਜਾ ਇੱਕਣੇ ਚੱਕ ਦਿਓ ਹੱਥ ਜੇ ਨਾਲ ਇਕੱਲਾ ਇਕੱਲਾ ਚੱਕ ਦਿਓ ਕੋਈ ਨਾ ਇੱਕਣੇ ਚੱਕ ਸੋਨੂੰ ਮੇਰੇ ਕੋਲ ਨੇ ਨੰਬਰ ਇਹਦੇ ਨੰਬਰ ਦੇ ਖੁਸ਼ ਆ ਬੰਦਾ ਉਹ ਬੀਬੀਆਂ ਨੂੰ ਜਾਣਦਾ ਬੇਬਿਆਂ ਨੂੰ ਹੈ ਸਤਿ ਸ੍ਰੀ ਅਕਾਲ ਬੁਲਾ ਦੇ ਫਿਰ ਕੇ ਚੱਲਿਆ ਜੀ ਮੈਂ ਹੁਣ ਆਪਦੇ ਪਹਾੜਾਂ 'ਚ ਹੱਥ ਬੰਨ ਕੇ ਕਿ ਰਾਜਾ ਹਿੰਦੁਸਤਾਨੀ ਵਾਪਸ ਚਲੇ ਲਿਆ ਵੀਰੇ ਰੱਖ ਦੋ ਜੀ ਕੀ ਦੇਖਣਾ ਕੀ ਹੈ ਬਾਈ ਨੇ ਰੇਡੂਆ ਨਹੀਂ ਲਿਆਂਦਾ ਰੇਡੂਆ ਵਿੱਚ ਆ ਯਾਰ ਢੇਰੀ ਕਰ ਲਾ ਉਰੇ ਢੇਰੀ ਕਰ ਲਾ ਢੇਰੀ ਕਰ ਲਾ ਗੰਦੇ ਕੱਪੜੇ ਨਹੀਂ ਢੇਰੀ ਕਰ ਲਾ ਵਿੱਚ ਪਿਆ ਰੇਡੂਆ ਨਹੀਂ ਆ ਵਿੱਚ ਰੇਡੂਆ ਢੇਰੀ ਕਰ ਲਾ ਮੇਰੇ ਘੱਟ ਗਏ ਮੈਂ ਦੇਖ ਕੇ ਲਿਆਂਦਾ ਯਾਰ ਰੇਡੂਆ ਆ ਦੇਖ ਦੇਖਦਾ ਆਹੀ ਰੇਡੂਆ ਹਾਂ ਵਾ ਕੀ ਹੋਰ ਇਹੀ ਵੇ ਬਾਬੇ ਨਾਲ ਚੱਲਿਆ ਟਰੱਕ ਭੇਜੂ ਭਰ ਕੇ ਕਹਿੰਦਾ ਠੀਕ ਹੈ ਜੀ ਚਲੋ ਫਿਰ ਜੀ ਠੀਕ ਹੈ ਵੀਰੇ ਇਧਰ ਮੈਂ ਚੱਲਿਆ ਹੁਣ ਮੈਂ ਇਹਦੇ ਤੋਂ ਖੇੜਾ ਛੱਡ ਚੱਲਿਆ ਮੈਂ ਗਾਲਾਂ ਕੱਢਦੇ ਫਿਰ ਰੋਜ਼ ਮੈਨੂੰ ਕਹਿੰਦੇ ਮਰ ਕੇ ਜਾਊਗਾ ਤੋਰੇ ਤੇ ਹੈ ਆਈ ਨਾ ਕਹਿੰਦੇ ਦੇ ਤੁਸੀਂ ਅਗਲੇ ਕਿੰਨਾ ਹੋਰ ਕਹਿੰਦੇ ਨਹੀਂ ਨੇ ਅੱਲਾ ਹੁਣ ਚਾਚੇ ਨੂੰ ਸਤਿ ਸ਼੍ਰੀ ਅਕਾਲ ਦਾ ਬੁਲਾ ਦੇ ਸ਼ਗਨ ਵੀ ਦੇ ਦਾਦੇ ਨੂੰ ਸਾਲੇ ਪਿਆਰ ਕਿੰਨਾ ਤੁਹਾਡਾ ਸਤਿ ਸ਼੍ਰੀ ਅਕਾਲ ਪੈਸੇ ਥੋੜੇ ਦੇ ਦੇ ਪੈਸੇ ਤਾਂ ਦੇ ਦੇ ਲਓ ਜੀ ਜਿਹਦੇ ਕਹਿੰਦਾ ਮਾਤਾ ਨੂੰ ਮੈਂ ਕਾਕੋ ਕਰੂ ਮਾਤਾ ਕਰਕੇ ਰਾਮ ਹੀ ਹੋਗਾ ਤੂੰ ਪੂਰਾ ਇਹ ਰਾਮ ਹੀ ਹੋਣਾ ਨਹੀਂ ਪਿਆਰ ਨਾਲ ਕਿ ਆਟੋ ਨੂੰ ਛੱਡ ਦੋ ਮੇਰੀ ਜਾਨ ਛੱਡਦੇ ਨਹੀਂ ਤੂੰ ਮੇਰੇ ਹੱਥ ਕੁੱਟ ਕੁੱਟ ਕੇ ਚਲੋ ਮੈਂ ਤੈਨੂੰ ਮਿਲਣ ਆਉਂਗੀ ਜੰਗਾ ਮੈਂ ਤਾਂ ਦੇਸ਼ ਨੂੰ ਜਾ ਰਿਹਾ ਆਪਣੇ ਨੂੰ ਰਾਮੀ ਉੱਥੇ ਰਹੀ ਲਈ ਚਾਣੀ ਮੇਰੇ ਪਿੰਡ ਉਹੀ ਆ ਉਹ ਲੈ ਜੀ ਕਾਣੀ ਨਾਲ ਆ ਮੈਂ ਨਾਲ ਲੈ ਮੇਰੇ ਪਿੰਡ ਉਹੀ ਆ ਨਾਲ ਲੈ ਮੈਂ ਜੇ ਕੋ ਬੁੜੀਆਂ ਚੰਗ ਕਰ ਜਾਊਗਾ ਫੇਰ ਮੈਂ ਸੋਲ ਕੋ ਮਿਸ ਕਾਲ ਵੀ ਕਰੀ ਸੀ ਮੈਂ ਆਪਣੇ ਦੇਸ਼ ਜਾ ਮੈਂ ਲਿਖ ਲਿਆ ਸਾਹਿਬਾ ਤੋਂ ਨਾਲ ਲੈ ਜਾ ਦੋ ਹੋ ਜਾਣਗੇ ਮੰਮੀ ਬੁੜੀਆਂ ਚੰਗ ਕਰ ਦੇਹੋਗੇ ਉਹ ਵੀ ਦੱਸ ਦਿਓ ਫੱਟੀ ਤੇ ਲਿਖ ਲਓ ਜੀ ਫੱਟੀ ਥੱਲੇ ਫੱਟੀ ਤੇ ਲਿਖ ਨਾ ਆ ਜਾ ਬਾਪ ਲਿਖ ਕੇ ਲੈ ਗਈ ਮੈਂ ਗੱਦੀ ਠੀਕ ਹੈ ਠੀਕ ਹੈ ਲਿਖ ਲਈ ਆ ਪੂਰੀਆਂ ਤਾਂ 730705 ਠੀਕ ਹੈ ਜੀ ਆਹ ਦੇ ਪਾਪਸੀ ਵਾਲਾ ਤੋਂ ਵੀ ਹੈਗਾ ਮੁੰਡਾ ਜੀ
ਠੀਕ ਹੈ ਚਲੀ ਫਿਰ ਵੀਰੇ ਗਲਤੀ ਮਾਫ ਕਰਿਓ ਹੱਸਦੇ ਵੱਜਦੇ ਰਹੋ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ ਵੀਰੇ ਠੀਕ ਹੈ ਸਰਪੰਚ ਸਾਹਿਬ ਮਾਰਿਓ ਜੀ ਗੇੜਾ ਹਾਂ ਜ਼ਰੂਰ ਜ਼ਰੂਰ ਸਰਪੰਚ ਸਾਹਿਬ ਓਕੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਠੀਕ ਹੈ ਰੋਹਿਤ ਮੋੜੋ ਰੋਹਿਤ ਵੀਰੇ ਗੱਡੀ ਮੋੜੋ ਮੋੜੋ ਤੈਂ ਤਾਂ ਉਰੀ ਰਹਿਣਾ ਆ ਛੱਡ ਦੇ ਤੇਰਾ ਕੋਈ ਨਹੀਂ ਉੱਡਦਾ ਹੈਗਾ ਇੱਥੇ ਰੱਖ ਦੇ ਇਹਨੂੰ ਕਿਤੇ ਨਹੀਂ ਉੱਡਦਾ ਹੈਗਾ ਛੱਡ ਦੇ ਹਾਂ ਐਂ ਛੱਡ ਦੇ ਬਾਬਾ ਜੀ ਹੁਣ ਤਾਂ ਸਾਰੇ ਲਈਏ ਸੀ सर्विस तक कराई थी सुखपाल ठीक हो गया ठीक है ना ध्यान रखियो बंदे दा पहाड़ी है बंदा उड़ना जावे पिछो कर दिने कर दिने मोड़ दी गड्डी ਪਿੱਛੇ ਨੂੰ ਹੋਵੋ ਮਾੜਾ ਜਿਹਾ ਜੀ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਤੁਸੀਂ ਕਿੰਨੇ ਠੀਕ ਹੈ ਜੀ ਵੀਰਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਚਲੋ ਜੀ ਬੈਕ ਕਰਿਓ ਪਿੱਛੇ ਆ ਰੱਖਿਓ ਪਿੱਛੇ ਠੀਕ ਹੈ ਜੀ ਵੀਰੇ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਸੀਂ ਪਹੁੰਚ ਚੁੱਕੇ ਹਾਂ ਜੀ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ ਆ ਜਾਓ ਵੀਰੇ ਪਿੰਡ ਲਚਕਾਣੀ ਜੀ ਜ਼ਿਲ੍ਹਾ ਪਟਿਆਲਾ ਤੁਸੀਂ ਸਾਰੇ ਭੈਣ ਭਰਾ ਜਾਣਦੇ ਹੋ ਅੱਗੇ ਜਿਹੜਾ ਘਰ ਆਪਣਾ ਬਣ ਰਿਹਾ ਉਹ ਇੱਦਾਂ ਦੇ ਵੀਰ ਇੱਥੇ ਰਹਿਣਗੇ ਜੀ ਪਿੱਛੇ ਵੀ ਜਿਹੜੀ ਬਿਲਡਿੰਗ ਬਣ ਰਹੀ ਆ ਜੀ ਉਹਦੇ ਵਿੱਚ ਜਿਹੜੇ ਮੈਂਟਲੀ ਡਿਸਟਰਬ ਜਿਹੜੇ ਸੜਕਾਂ 'ਤੇ ਜਿਹੜੀ ਆਪਣੀ ਜ਼ਿੰਦਗੀ ਨਰਕ ਭਰੀ ਕੱਟ ਰਹੇ ਨੇ ਉਹਨਾਂ ਵੀਰਾਂ ਲਈ ਇਹ ਘਰ ਬਣ ਰਿਹਾ ਪਿੱਛੇ ਕੈਮਰਾ ਜ਼ਰੂਰ ਇੱਕ ਵਾਰੀ ਮਾਰ ਕੇ ਦਿਖਾ ਦਿੱਤਾ ਜਾਵੇ ਜੀ ਔਰ ਤਾਂ ਜੋ ਸੰਗਤ ਤੱਕ ਸਹੀ ਮੈਸੇਜ ਪਹੁੰਚ ਚੁੱਕੇ ਜੀ ਇਹ ਜਿਹੜਾ ਘਰ ਆ ਆਪਣਾ ਸਾਰਾ ਘਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸੰਗਤ ਦੇ ਸਾਥ ਦੇ ਨਾਲ ਬਣ ਰਿਹਾ ਸਾਹਮਣੇ ਜਿਹੜੀ ਬਿਲਡਿੰਗ ਆ ਸੰਗਤ ਜੀ ਇਹਦੇ ਵਿੱਚ 200 ਬੈੱਡ ਲੱਗਣਾ ਜੀ ਇਹਨੇ 2 ਮੰਜ਼ਿਲ ਉੱਪਰ ਹੋਰ ਬਣਨਾ ਇੱਕ ਬੇਸਮੈਂਟ ਬਣੀ ਆ ਜੀ ਇੱਥੇ ਇੱਦਾਂ ਦੇ ਵੀਰ ਹੀ ਜਿਹੜੇ ਆਪਣੀ ਜ਼ਿੰਦਗੀ ਨੂੰ ਸਵਰਗ ਬਣਾ ਕੇ ਕੱਟਣਗੇ ਜੀ ਸਵਰਗ ਦੇ ਵਿੱਚ ਜੀਣਗੇ ਜੀ ਔਰ ਇਹਨਾਂ ਦਾ ਘਰ ਲੱਭੂਗਾ ਜੀ ਜਿਹਨੇ ਇਹਨਾਂ ਦਾ ਘਰ ਲੱਭੀ ਜਾਊਗਾ ਆਪਣੇ ਘਰੇ ਜਾਈ ਜਾਣਗੇ ਜੀ ਔਰ ਇਸ ਟਾਈਮ ਸਾਡੇ ਕੋਲ 50 ਕੁ ਮੈਂਬਰ ਹੈਗੇ ਜੀ ਇਸ ਟਾਈਮ ਅੰਦਰ ਵੀ ਅਸੀਂ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ ਜੀ ਸਾਰੇ ਆ ਬਾਪੂ ਜੀ ਤੁਰੇ ਜਾ ਰਹੇ ਨੇ ਇਹਨਾਂ ਦੀ ਵੀ ਪੂਰੀ ਲੱਤ ਦੇ ਵਿੱਚ ਕੀੜੇ ਸੀਗੇ ਜੀ ਸਾਰੀ ਸਰਜਰੀ ਹੋਈ ਵੀ ਆ ਜੀ ਵਾਹਿਗੁਰੂ ਕੋਈ ਨਹੀਂ ਬੋਲਿਆ ਭਾਈ ਮੁੰਡਿਓ ਸਾਰੇ ਬੈਠੇ ਨੇ ਅਸੀਂ ਤੁਹਾਨੂੰ ਜੀ ਉਹ ਦਿਖਾਉਂਦੇ ਹਾਂ ਜਿਹੜੇ ਆਪਾਂ ਅੰਮ੍ਰਿਤਸਰ ਤੋਂ ਲਿਆਉਂਦੇ ਸੀਗੇ 3 ਵੀਰ ਔਰ ਰਾਤ ਨੂੰ ਨੀਂਦ ਸਹੀ ਆਵੇ ਜੀ ਠੀਕ ਹੈ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ